Hello guys, welcome back to my channel. ਮੈਨੂੰ 3 ਸਾਲ ਹੋ ਗਏ ਕੈਨੇਡਾ ਆਏ but have never seen the worst weather than this. ਸਾਰਿਆਂ ਦੀਆਂ ਗੱਡੀਆਂ ਸਟਕ ਹੋ ਰਹੀਆਂ ਨੇ, ਇੱਕ ਦੂਜੇ ਦੀ ਹੈਲਪ ਕਰਕੇ ਮੂਵ ਕਰਾ ਰਹੇ ਨੇ. And that is my car. I still have to clean all those things to get it out. ਹੁਣ ਅਸੀਂ ਸਾਫ਼ ਕਰਨ ਲੱਗੇ ਆ, ਉਹਦੀ ਹੈਲਪ ਕਰਨੀ, ਉਹਨੇ ਵੀ ਘਰੇ ਜਾਣਾ, ਉਹਦੀ ਕਾਰ ਸਟਕ ਆ ਵਿਚਾਰੀ ਦੀ. ਸੋ ਇਸ ਤੋਂ ਬਾਅਦ ਵੀ ਹਜੇ ਵਾਰਨਿੰਗ ਆ ਕਿ 60 ਸੈਂਟੀਮੀਟਰ ਸਨੋ ਹੋਰ ਪਊਗੀ. Okay, try to turn that way. ਬਹੁਤ ਜਦੋਜਹਿਦ ਤੋਂ ਬਾਅਦ ਪਰ ਉਹਦੀ ਵਿਚਾਰੀ ਦੀ ਕਾਰ ਹਜੇ ਵੀ ਨਹੀਂ ਨਿਕਲੀ, ਉਹ ਹਜੇ ਵੀ ਫਸੀ ਹੋਈ ਆ. ਹੁਣ ਮੈਂ ਕਿਸੇ ਨੂੰ ਆਪਣੇ ਬੁਲਾਉਣ ਜਾ ਰਹੀ ਹਾਂ. ਮੇਰੀ ਕਾਰ ਹੁਣ ਆ ਚੁੱਕੀ ਹੈ ਇੱਥੇ. ਅਸੀਂ ਕਢਾਤੀ ਉਹਨਾਂ ਨੇ ਮੇਰੇ ਨਾਲ. ਥੈਂਕ ਗॉड. ਇਟ ਵਾਸ ਸੋ ਬੈਡ ਇਨ ਹੀਅਰ. ਇਨ ਫਿਊਚਰ ਕਦੇ ਇੱਦਾਂ ਦਾ ਵੈਦਰ ਹੁੰਦਾ ਮੈਂ ਟਰਾਈ ਕਰੂੰਗੀ ਵੀ ਮੈਂ ਕੰਮ ਤੇ ਨਾ ਹੀ ਆਵਾਂ. ਲੋਕੀ ਕਹਿੰਦੇ ਓਨਟਾਰੀਓ 'ਚ ਠੰਡ ਨਹੀਂ ਪੈਂਦੀ. ਲੁੱਕ ਐਟ ਦਿਸ. This is not Newfoundland. This is Ontario, Canada. That's your car? Oh, it's almost same. Really? ਕਿੱਦਾਂ ਰਿਹਾ ਦੀਦੀ ਅੱਜ ਤੁਹਾਡਾ ਐਕਸਪੀਰੀਅੰਸ? ਤੂੰ ਬਸ ਪੁੱਛ ਬੁਰਾ ਹਾਲ. ਅੱਜ ਦੇ ਵੈਦਰ ਤੇ ਕਦੇ ਨਹੀਂ ਕੰਮ ਤੇ ਆਉਣਾ ਚਾਹੀਦਾ. ਹੋਰ ਕੋਈ ਐਡਵਾਈਸ? ਤੁਸੀਂ ਪਹਿਲਾਂ ਕਦੇ ਦੇਖਿਆ ਜੇ ਵੈਦਰ ਓਨਟਾਰੀਓ 'ਚ? ਸਾਨੂੰ ਤੇ 20 ਸਾਲ ਹੋ ਗਏ ਮੈਨੂੰ ਕਦੇ ਦੇਖਿਆ. ਮੈਂ ਵੀ ਨਹੀਂ ਦੇਖਿਆ, ਮੈਨੂੰ 3 ਸਾਲ ਹੋ ਗਏ. ਆਪ ਜੀ ਕੁਛ ਸਪੈਸ਼ਲ? अरे रुक जाओ. चलो चलो गाड़ी साफ तो कर लो. चलो पहुंचो ਤੁਸੀਂ ਤੁਹਾਨੂੰ ਮੈਂ ਬਿਠਾ ਕੇ ਆਵਾਂ. ਮੈਨੂੰ ਅੱਜ ਆਉਣਾ ਹੀ ਨਹੀਂ ਚਾਹੀਦਾ ਸੀ. ਆਪਾਂ ਗਲਤੀ ਕੀਤੀ ਅੱਜ ਆ ਕੇ. ਇਹਨਾਂ ਦੀ ਗੱਡੀ ਫਸਾ ਲਈ ਸੀ ਇਹਨਾਂ ਨੇ. ਸਵੇਰੇ ਧੱਕਾ ਲਵਾਇਆ, ਕੋਈ ਹਿੱਟ ਵੀ ਕਰ ਗਿਆ ਸੀ ਵਿਚਾਰੀ ਨੂੰ. ਫਿਲਹਾਲ ਸਹੀ ਸਲਾਮਤ ਆ, ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ. ਆਲ ਗੁੱਡ. ਦੀਦੀ ਹੁਣੇ ਵੀ ਵੈਲ ਐਂਡ ਗੁੱਡ ਨੇ. ਚਲੋ ਫਿਰ ਬਾਏ, ਟੇਕ ਕੇਅਰ. ਧਿਆਨ ਨਾਲ ਜਾਇਓ. Yeah, I'm not coming in tomorrow. So finally I'm gonna take off from my work. Actually snow ਕਾਰਨ ਬਹੁਤ deliveries late ਹੋ ਗਈਆਂ ਸੀ ਤੇ ਬਹੁਤ ਚੀਜ਼ਾਂ ਡਿਲੇ ਹੋ ਗਈਆਂ. ਉਸ ਕਰਕੇ ਲਾਸਟ ਮੂਮੈਂਟ ਤੇ ਸਾਰੇ ਜਾਣੇ ਚਲੇ ਗਏ ਤੇ ਮੈਂ ਇਕੱਲੀ ਰਹਿ ਗਈ ਸੀ. ਤੇ ਉਦੋਂ ਕਾਫੀ ਚੇਂਜਸ ਹੋ ਗਏ ਪ੍ਰੋਡਕਸ਼ਨ 'ਚ. ਸੋ ਆਈ ਹੈਡ ਟੂ ਸਟੇ. ਸੋ ਹੁਣ ਬਹੁਤ ਟਾਈਮ ਤੋਂ ਬਾਅਦ ਟੋਇੰਗ ਵਾਲੇ ਆ ਗਏ ਤੇ ਹੁਣ ਸਾਫ਼ ਕਰ ਰਹੇ ਆ. ਤੇ ਫਾਈਨਲੀ ਅਸੀਂ ਘਰ ਨੂੰ ਜਾ ਰਹੇ ਹਾਂ.
see any snow. And there is my car. ਸੋ ਮੈਂ ਹੁਣ ਤੁਰ ਕੇ ਘਰੇ ਜਾ ਰਹੀ ਹਾਂ ਤੇ ਕਾਰ ਮੈਂ ਉਹ ਪਾਰਕ ਕਰਤੀ ਆ ਤਾਂ ਕਿ ਸਾਡੀ ਸਟਰੀਟ ਤੋਂ 5 ਮਿੰਟ ਦੀ ਵਾਕ ਤੇ ਆ ਤੇ ਆ ਸਾਡੀ ਸਟਰੀਟ ਆ ਮੇਨ ਰੋਡ ਕਹਿ ਸਕਦੇ ਆ ਜਿਹਨੂੰ। ਸਾਡੀ ਸਟਰੀਟ ਦਾ ਬੁਰਾ ਹਾਲ। ਤੇ ਇੱਥੋਂ ਕਾਰ ਵੜ ਨਹੀਂ ਰਹੀ, ਇਸ ਕਰਕੇ ਮੈਂ ਚਾਹੁੰਦੀ ਨਹੀਂ ਸੀ ਵੀ ਮੈਂ ਵਿੱਚ ਸਟਕ ਹੋਵਾਂ, ਇਸ ਕਰਕੇ ਮੈਂ ਉੱਥੇ ਸਾਈਡ ਤੇ ਖੜਾ ਜਾਂਦੀ। ਇਹ ਸਾਲ ਚ ਤੁਰੀਆਂ ਮੁੰਡਿਆਂ ਦੇ ਐਨ ਬਰਾਬਰ, ਰਿਜਕਾਂ ਦੀ ਭਾਲ ਚ ਤੁਰੀਆਂ ਡਾਰਾਂ ਦੀਆਂ ਡਾਰਾਂ ਬਨ ਕੇ, ਡਾਰਾਂ ਦੀਆਂ ਡਾਰਾਂ ਬਨ ਕੇ ਪੂਰਾਂ ਦੇ ਪੂਰਮਾ। ਇੰਨੇ ਖਰਾਬ ਵੈਦਰ 'ਚ ਹੁਣ ਅਸੀਂ ਦੁੱਧ ਲੈਣ ਜਾ ਰਹੇ ਹਾਂ। ਵੀ ਵਰ ਆਊਟ ਆਫ ਮਿਲਕ ਐਂਡ ਫਸਟ ਟਾਈਮ ਐਵਰ ਅਸੀਂ ਰਿਸਕ ਕੀਤਾ ਸੀਗਾ ਕਿ ਕੋਈ ਨਹੀਂ ਕੱਲ੍ਹ ਦੁੱਧ ਲਿਆਵਾਂਗੇ ਐਂਡ ਦਿਸ ਹੈਪਨਡ। ਐਂਡ ਫਾਈਨਲੀ ਸਾਡੀ ਸਟਰੀਟ 'ਚੋਂ ਸਨੋ ਸਾਫ ਹੋ ਗਈ ਆ ਤੇ ਹੁਣ ਮੈਂ ਬਸ ਆਪਣੀ ਕਾਰ ਲੈਣ ਜਾ ਰਹੀ ਹਾਂ ਤਾਂ ਕਿ ਅਸੀਂ ਡਰਾਈਵੇ ਚਲਾ ਸਕੀਏ। ਇਟ ਵਾਜ਼ ਰੀਅਲੀ ਅ ਲੌਂਗ ਡੇ। Left but small talk. Isn't it wild that I know your weakness?